ਹੋਇਆ ਕੀ ਜੇ ਨੱਚਦੀ ਦੀ ਬਾਹ ਫੜ ਲਈ ਡਾਕਾ ਤਨ ਮਾਰਿਆ ਅੱਜ ਦੇਖੋ ਯਾਰ ਕਿੰਨੇ ਜ਼ਿਆਦਾ ਉਰੇ ਟੈਂਟ ਲੱਗ ਗਏ ਹਨਾ ਕਿੰਨੇ ਜ਼ਿਆਦਾ ਲੋਕ ਹੋ ਗਏ ਤਾਂ ਇੰਨਾ ਜ਼ਿਆਦਾ ਕਰੇਜ਼ ਹੈ ਮੇਲੇ ਦਾ ਤਾਂ ਇਹ ਆਪਣੇ ਮਿੱਤਰ ਨੇ ਸਾਰੇ ਕੇਰਲਾ ਤੋਂ ਨੇ ਤੇ ਇਹ ਵੀ ਆਏ ਨੇ ਮੇਲੇ ਬਸ ਯੋਰ ਨੇਮ ਸ਼ਾਨ ਇਹ ਅੱਜ ਯੂਕੋ ਵੈਲੀ ਜਾ ਰਿਹਾ ਟ੍ਰੈਕ ਕਰਨ करतब दिखाया ना हमारे साथ किया था तुम्हारे साथ भी किया नवाब नवाब हुई पई है कोई मच इन्ने का फैन बना लेना इन्हें कैसा लगा डांसिस करा ही वाज जस्ट लाइक डांसिंग लाइक बाय बाय थैंक यू हैव अ गुड ट्रिप ਕੈਂਟ ਲੱਗਿਆ ਮਿਲ ਗਿਆ ਪੰਜਾਬੀ ਚ ਕੈਂਟ ਮੀਨਸ ਗੁੱਡ ਓਕੇ ਬ్రో ਆ ਨਾ ਆਲੂ ਦੀ ਚਟਣੀ ਹੈ ਮੈਂ ਪਹਿਲੀ ਵਾਰ ਖਾ ਰਿਹਾ ਜਿੰਦਗੀ ਚ ਦੇਖ ਵੀ ਰਿਹਾ ਤੇ ਇਹ ਚੌਲਾਂ ਦੀ ਪਲੇਟ ਹੈ ਨਾਲ ਇੱਕ ਸਬਜ਼ੀ ਦਾਲ ਤਾਂ ਸੈਲਡ ਆਪਾਂ ਨੇ ਬ੍ਰੇਕਫਾਸਟ ਲੰਚ ਇਕੱਠਾ ਹੀ ਕਰ ਲਿਆ 11 ਕ ਵੱਜ ਗਏ ਸਵਾਦ ਹੈ ਸ਼ਕਤੀ ਬਾਈ ਮੇਲੇ ਤੇ ਜਾ ਨਾ ਨੂੰ ਲੈ ਤਿਆਰ ਹੋ ਗਏ ਠੰਡ ਬਹੁਤ ਹੋ ਗਈ ਇਹ ਆਪਣੇ ਅੰਕਲ ਨੇ ਸਤਿ ਸ੍ਰੀ ਅਕਾਲ ਅੰਕਲ ਜੀ ਕੈਸੇ ਹੋ डॉक्टर अंकल एक्चुअली अंकल डंगर के डॉक्टर ने चंडीगढ़ भी गए मेरे च एनर्जी बहुत ज्यादा है क्योंकि रात थोड़े यार ने धमाका पाया सारे ब्लॉग हूं एनर्जी फुल होया करनगे क्यों शक्ति हां और नवाबा बुलट से चंगी तरह कपड़ा मार दे बस पता ही लगे भी पंजाब तो आया उ मेले च खड़िया उस दिन ना जो अभी ट्रैक करके आ रहे थे यार साडे स्टैंड का स्प्रिंग निकल गया यार कंगन पांदे ने सालियां दा पवाए कर दिया पांदे आ रोज ना इन्हां दा बैंडां दा रंग बदलदा है ना कल नीला जिहा सी ते अज लाल जिहा कल नूं होर होऊगा भी तां जो अज मेले दी शुरुआत आपां होर चीज तों करदे आं कि गोरी दीआं गोरीआं बाहां च कंगणा कंगणे दे मित्रां दा नां लिखिआ नां तां मेले दा लिखिआ है तां इह इत्थों दी पूरी वाइन वून दी मार्केट है दूजी इह कल लगी नहीं सी अज लगी है इह फुल्लां दीआं कैटेगरीज देख लो यार इह नैचुरल ने 200 दा हैना सारा कुछ मिलदा इह मेला क्योंकि इंटरनेशनल मेला है कोई छोटा मोटा नहीं हैगा तां इधर फ्रूट आ गए कीवी सस्ती करे 100 रुपए किलो है हाँ छोटे छोटे प्लांटा दी ना किस्मा देख लो यार ए पत्ते किमें देने ए किमें देने है ना ये किमें है तो जेडे घरें आपके गार्डनिंग वगैरह करते हैं ना गमलिया चो रख सकते हैं थोपाए करके कैमरे च तो देखने आर्टिफिशियल लग रहे होने ना भी ये कड़ा रियल ने पर ये रियल ने यार तो यह पिछे पूरी नर्सरी है जेड़ा कैप्टस नहीं हुंदा ये ओदी नसल दे ओने अगे थोनू सब्जियां दिखाना ये सारिया किस्म आ गई सब्जियां दी है ना अलग अलग फ्रूटा दी सारा इन्हां दे नां नूं लिखे होया वाह आ फ्रूट आ गए सारे अद्धियां दे तां मैनूं ना भी नहीं पता होने संतरे संतरियां दा ही पता है आ देखो बड़ा तगड़ा मेला है अद्धियां चीज़ां दा सानूं भी नहीं पता होना चाहे कोई किड्डे तो बड़ा किसान है क्योंकि हर बंदे नूं ना जनरल नॉलेज वास्ते मोटिया मोटिया चीज़ां जां किस्मां दा पता हुंदा है तां उरे दा डीपली है मैं डूंगा कम है डंगाई च पूरा आ चौले फलियां जी देख लो किन्ने किस्मां दीआं पईआं ने आ रंग बिरंगियां जी है ना आ देखो आ होर रंग दे ने टमाटर दीआं किस्मां ही देख लो देखो आ मटर की किस्म किवें दी आ लंबे लंबे जे मटर ने है ना तो वह बड़े बड़े मटर पे ने देखो किन्नियां किस्मां दे मटर ने यार जिवें कॉलेज विच बहुत लिमिटेड जे कोर्स हुंदे आ यूनिवर्सिटी च सारा कुछ हुंदा है तो यह मेला नहीं यूनिवर्सिटी ला लो क्योंकि उरे बहुत बालियां चीजा का कॉम्बीनेशन है पंपकिन दीआं देखो किन्नियां किस्मां ने आ गई अपनी गोभी दी किस्म ब्रोकली आ गई पत्ता गोभी आ गई ये आ गई वह आ गई इधर होर टाइप की ब्रोकली है तो डंगाई च ही है उतले लैवल का है आ गाजर दी किस्म आ गई बाबे रंग बिरंगी गाजर लाल जी गाजर लटरम पटरम आ सारे इन्हों के उपर ना लिखे हुए ने है ना आ नागा मिर्च दूलिया दस्म आ गई और सू सारी किस्म के पाउडर जो मिलने तो ये संगरूर आपने संगरूर स्टडी की है कहाँ पर स्टडी की आपने ਬਾਈ ਗੁਰਦਾਸ ਯਾ ਯਾ ਓ ਗ੍ਰੇਟ ਇਹ ਸਾਰੇ ਨਾ ਯਾਰ ਮਸਾਲੇ ਆ ਇਹ ਮਸਾਲਾ ਜੇ ਮੈਂ ਖਾ ਕੇ ਦੇਖਿਆ ਜਿਵੇਂ ਆ ਫਰੂਟ ਵਾਲੇ ਮਸਾਲੇ ਆ ਤੁਸੀਂ ਸਲਾਦ ਸਲੂਦ ਤੇ ਪਾ ਸਕਦੇ ਹੋ ਸਾਰੀਆਂ ਚੀਜ਼ਾਂ ਨੇ ਆਰਗੈਨਿਕ ਨੇ ਅਦਰਕ ਦਾਣ ਹਾਂ ਤਾਂ ਜਿਹੜਾ ਇਹ ਸਾਰਾ ਮੇਲਾ ਇਹ ਟੋਇਟਾ ਦਾ ਸਪਾਂਸਰ ਕੀਤਾ ਹੈ ਤਾਂ ਉਰੇ ਤੁਹਾਨੂੰ ਟੋਇਟਾ ਦੇ
ਆਰਡਰ ਮਿਲ ਜਾਣਗੇ ਨਾ ਸਾਰੀਆਂ ਗੱਡੀਆਂ ਖੜੀਆਂ ਨੇ ਤਾਂ ਇਹ ਬਾਈਬਲ ਆਪਾਂ ਨੂੰ ਦੇਤੀ ਬਾਕੀ ਆਪਾਂ ਇਹ ਪੈਂਪਲੇਟ ਲੈ ਆਏ ਹਨਾ ਉਰੇ ਕਹਿੰਗੇ ਟੂਰਿਜ਼ਮ ਡਿਪਾਰਟਮੈਂਟ ਦਾ ਇਹਨੂੰ ਪੜ੍ਹ ਕੇ ਫਿਰ ਚੰਗੀ ਤਰ੍ਹਾਂ ਤੁਹਾਨੂੰ ਡੀਪਲੀ ਦੱਸਾਂਗੇ ਆਹ ਨਾਗਾ ਪਿੰਡ ਬਣਾਇਆ ਹੋਇਆ ਇਹ ਪਰ ਆਰਟੀਫਿਸ਼ੀਅਲ ਬਣਾਇਆ ਇਹ ਨਾਗਾ ਪਿੰਡ ਬਣਾਇਆ ਹੈ ਮੋਟੇ ਮੋਟੇ ਤਰੀਕੇ 'ਤੇ ਦੱਸਿਆ ਗਿਆ ਵੀ ਕਿਵੇਂ ਦਾ ਹੁੰਦਾ ਜੋ ਨਾਗਾਲੈਂਡ ਦੇ ਪਿੰਡ ਹੁੰਦੇ ਐਵੇਂ ਦੇ ਹੁੰਦੇ ਐਵੇਂ ਦੇ ਘਰ ਜੇ ਹੁੰਦੇ ਆ ਤਾਂ ਇਹ ਨਾਗਾ ਚੁੱਕਾ ਹੈ ਨਾਗਾ ਦੀ ਭਾਸ਼ਾ ਕਿਚਨ ਨੂੰ ਚੁੱਕਾ ਕਹਿੰਦੇ ਆ ਤਾਂ ਤੁਹਾਨੂੰ ਅੰਦਰੋਂ ਦਿਖਾਉਂਦਾ ਮੈਂ ਆਹ ਦੇਖੋ ਇਹ ਐਂ ਉਰੇ ਸਾਰਾ ਖਾਣਾ ਖੁਣਾ ਬਣਾਉਂਦੇ ਆ ਇਹ ਮੀਟ ਮੂਟ ਜਿਹਾ ਪਿਆ ਇਹਨਾਂ ਦੇ ਸਾਰੇ ਸਮਾਨ ਨੇ ਹਨਾ ਆਹ ਦੇਖੋ ਇੰਨੀਆਂ ਚੀਜ਼ਾਂ ਇਹ ਵਰਤਦੇ ਆ ਐਂ ਟੰਗਦੇ ਆ ਉੱਪਰ ਆਹ ਦੇਖੋ ਆਹ ਖੱਲ ਟੰਗੀ ਪਈ ਆ ਸਿਆਲ 'ਚ ਵਰਤਦੇ ਆ ਅਤੇ ਇੱਧਰ ਇਹਨਾਂ ਦੇ ਸਾਰੇ ਔਜ਼ਾਰ ਨੇ ਬਾਹਰ ਇਹ ਬਾਂਦਰ ਦੀ ਖੋਪੜੀ ਓਰੀਜਨਲ ਹੈ ਤੇ ਇਹ ਆਪਣੀ ਬੱਕਰੀ ਦੀ ਹੈ ਇਹ ਸਾਰੀ ਅਲੱਗ ਅਲੱਗ ਓਰੀਜਨਲ ਨੇ ਸਾਰੀਆਂ ਆਹ ਦੇਖੋ ਉਰੇ ਖੜ ਕੇ ਤੁਸੀਂ ਫੋਟੋ ਫੋਟੋ ਵੀ ਖਿਚਾ ਸਕਦੇ ਹੋ ਪੁੱਤਾ ਬਾਲਾ ਬਾਲੀ ਨੌਲੇਜੇਬਲ ਚੀਜ਼ਾਂ ਨੇ ਉਰੇ ਤਾਂ ਇਹਨਾਂ ਦੇ ਕੱਪੜੇ ਪਹਿਰਾਵੇ ਗੰਨਾ ਗੁੰਨਾ ਹਨਾ ਕਿਵੇਂ ਦੀਆਂ ਚੀਜ਼ਾਂ ਇਹ ਪਾਉਂਦੇ ਨੇ ਤਾਂ ਇਹ ਉਰੇ ਉਹ ਸਾਰੀਆਂ ਰੀਪ੍ਰਜੈਂਟ ਕੀਤੀਆਂ ਗਈਆਂ ਨੇ ਓਰੀਜਨਲ ਨੇ ਸਾਰਾ ਕੁਛ ਦੇਖੋ ਆਹ ਪਹਿਲੀ ਡਰਾਈਵ ਦਾ ਤੁਹਾਨੂੰ ਅੱਜ ਕਲਚਰ ਗਾਣੇ ਗੁਣੇ ਦਿਖਾਉਂਦੇ ਆ ਗਾ ਰਹੇ ਆ ਬੱਚੇ ਸਾਰੇ ਉਰੇ ਨੱਚਦੇ ਨੁੱਚਦੇ ਆ ਉਹ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਇਹਨਾਂ ਦਾ ਨੱਚਣਾ ਟੱਪਣਾ ਆਥਣੇ ਉਰੇ ਜਲਬਾ ਦਿਖਾਉਂਦੇ ਆ ਕਲਾਕਾਰ ਆ ਕੇ ਬੈਂਡਸ ਆਉਂਦੇ ਆ ਇੰਟਰਨੈਸ਼ਨਲ ਇੰਟਰਨੈਸ਼ਨਲ ਮਿਊਜ਼ਿਕ ਫੈਸਟੀਵਲ ਵੀ ਹੈ ਬਹੁਤ ਵੱਡਾ ਤਾਂ ਆਪਾਂ ਜਿੱਥੇ ਵੀ ਜਾਂਦੇ ਹਾਂ ਮੈਗਨੇਟ ਤੁਹਾਨੂੰ ਪਤਾ ਇਕੱਠੀਆਂ ਕਰਦੇ ਹੁੰਦੇ ਹਾਂ ਤਾਂ ਉਰੇ ਇਹ ਮੈਗਨੇਟਾਂ ਨੇ ਆਹ ਘੈਂਟ ਹੈ ਮੈਗਨੇਟ ਹੈ ਨਾ ਤਾਂ ਆਪਾਂ ਮਨੀ ਦੇ ਸੱਜਣ ਦੇ ਘਰ ਆਏ ਹਾਂ ਉਹਨਾਂ ਨੇ ਸਾਨੂੰ ਚਾਹ ਔਫਰ ਕੀਤੀ ਹੈ ਦੇਖੋ ਕਿੱਡਾ ਵੱਡਾ ਗਲਾਸ ਹੈ ਇਹ ਸਾਡਾ ਭਰਾ ਹੈ ਜਰਮਨੀ ਤੋਂ ਅਤੇ ਇਹ ਪੂਰਾ ਰਾਂਝਾ ਹੀ ਹੈ ਦੇਖੋ ਮੁੱਛਾਂ ਵੀ ਰੱਖੀਆਂ ਨੇ ਇਹਨੇ ਅਤੇ ਮੁੰਦਰ ਵੀ ਪਾਈ ਹੈ ਯੂ ਲੁਕਸ ਲਾਈਕ ਏ ਗੁੱਡ ਪੰਜਾਬੀ ਗਾਏ ਐਂਡ ਯੂਅਰ ਮੁਸਟੈਚਸ ਇਜ਼ ਸੋ ਸੋ ਗੁੱਡ ਪੂਰੀਆਂ ਕੁੰਡੀਆਂ ਕੀਤੀਆਂ ਨੇ ਦੇਖੋ ਰੀਝ ਲਾਈ ਹੈ ਜਿਹਨੂੰ ਕਹਿੰਦੇ ਵੀ ਰੀਝ ਲਾ ਰੱਖੀਆ ਬੰਦੇ ਨੇ ਕਿਉਂ ਮਨੀ ਇਹ ਆਪਣਾ ਸੱਜਣ ਮੇਕਅਪ ਆਰਟਿਸਟ ਹੈ ਬਹੁਤ ਤਕੜਾ ਇਹਦਾ ਸਟੂਡੀਓ ਹੈ ਮਤਲਬ ਪਰਸਨਲ ਸਟੂਡੀਓ ਆਪਦਾ ਘਰ ਲਿਆ ਹੈ ਲੋ ਸਮਾਨ ਪੈ ਕੇ ਹੋ ਗਿਆ ਤਾਂ ਟ੍ਰਿਪ ਵਿਚਾਲੇ ਛੱਡ ਕੇ ਪੰਜਾਬ ਨੂੰ ਜਾ ਰਹੇ ਆ ਕਿਆ ਹੋਏ ਮਜਬੂਰ ਹੋ ਕੇ ਜਾਣਾ ਪਿਆ ਕਿਉਂ ਸ਼ਕਤੀ ਸ਼ਕਤੀ ਡਰ ਗਿਆ ਯਾਰ ਕਹਿੰਦਾ ਉਰੇ ਮੈਨੂੰ ਮੈਨੂੰ ਉਰੇ ਤੜਕ ਨਾ ਲੈਣ ਹਨਾ ਗਲਤ ਗੱਲ ਹੈ ਸ਼ਕਤੀ ਹੈਂ ਬਸ ਉਰੇ ਬਸ ਮੋਟਰਸਾਈਕਲ ਉਰੇ ਤੱਕ ਚਲਾਉਣ ਦਾ ਹੀ ਸ਼ੌਂਕ ਸੀ ਅਸੀਂ ਨੀ ਜਾ ਰਹੇ ਆਹ ਜਾ ਰਹੇ ਅੰਮ੍ਰਿਤ ਬਰਾੜ ਦਾ ਭਾਈ ਨਿਕਲਿਆ ਸ਼ਕਤੀ ਤੇ ਮਨੀ ਨੂੰ ਮਜਬੂਰੀ 'ਚ ਜਾਣਾ ਪੈ ਗਿਆ ਇਹਦੇ ਨਾਲ ਬਾਏ ਬਾਏ ਤਾਂ ਯਾਰ ਮਨੀ ਨੂੰ ਸ਼ਕਤੀ ਕਰਕੇ ਜਾਣਾ ਪਿਆ ਕਿਉਂਕਿ ਸ਼ਕਤੀ ਦੇ ਦੋਸਤ ਦਾ ਮੋਟਰਸਾਈਕਲ ਸੀ ਉਹ ਅਤੇ ਉਹ ਫੋਨ ਕਰ ਰਿਹਾ ਵੀ ਆਓ ਆਓ ਅਤੇ ਅੰਮ੍ਰਿਤ ਬਰਾੜ ਵੀ ਛੱਡ ਕੇ ਭੱਜ ਗਿਆ ਜੀ ਹੈਦਰਾਬਾਦ ਤੋਂ ਇਹ ਇੱਥੋਂ ਭੱਜ ਗਏ ਤਾਂ ਕਰਕੇ ਮੈਂ ਸੋਲੋ ਮਤਲਬ ਇਕੱਲਾ ਹੀ ਘੁੰਮ ਕੇ ਰਾਜੀ ਹਾਂ ਫਿਰ ਹੈ ਨਾ ਵੀ ਵਿਚਾਲੇ ਛੱਡ ਜੇ ਫਿਰ ਉਹ ਸਵਾਦ ਨਹੀਂ ਆਉਂਦਾ ਯਾਰ ਚਲੋ ਇਹ ਵੀ ਟਰੈਵਲਿੰਗ ਦਾ ਹਿੱਸਾ ਲੋਕ ਆਉਂਦੇ ਆ ਜੁੜਦੇ ਆ ਪਰ ਜਿਹੜੇ ਬੰਦੇ ਤੁਹਾਡੇ ਨਾਲ ਸਟਾਰਟਿੰਗ ਤੋਂ ਚੱਲੇ ਹੋਣ ਨਾ ਇੱਕ ਨਾ ਇੱਕ ਕਿਤੇ ਨਾ ਕਿਤੇ ਅਟੈਚਮੈਂਟ ਹੋ ਜਾਂਦੀ ਹੈ ਸੰਗਰੂਰ ਹੈ ਮੇਰਾ ਜ਼ਿਲ੍ਹਾ ਅਤੇ ਅਸੀਂ ਇੱਥੋਂ ਚੱਲ ਕੇ ਦੇਖੋ ਐਂ ਪੂਰਾ ਇੰਡੀਆ ਕ੍ਰੋਸ ਕਰਕੇ ਯਾਰ ਕਿੱਥੇ ਪਹੁੰਚੇ ਫਿਰਦੇ ਹਨ ਆਹ ਉਰੇ ਆ ਨਾਗਾਲੈਂਡ 'ਚ ਉਰੇ ਖੜੇ ਜਮੈਂਡ 'ਤੇ ਕੋਈ ਬਾਤ ਤੇ 10,000 ਦਾ ਪੈਟਰੋਲ ਹੈ ਨਾ ਹੁਣ ਤੱਕ 20,000 ਖਰਚਾ ਉਹਨਾਂ ਦਾ ਹੋ ਗਿਆ ਕਿਆ ਫਾਇਦਾ ਨਿਕਲਿਆ ਜਦੋਂ ਮੈਂ ਘੁੰਮ ਕੇ ਨਹੀਂ ਗਏ ਸ਼ਹਿਰ ਨੂੰ ਚੱਲੇ ਯਾਰ ਸਾਨੂੰ ਇੱਕ ਥੋੜ੍ਹਾ ਜਿਹਾ ਕੰਮ ਹੈ ਉਹ ਕਰਾਉਣ ਆਪਾਂ ਸ਼ਹਿਰ 'ਚ ਆਏ ਹਾਂ ਕੱਪੜੇ ਕਾਫੀ ਧੋਣ ਵਾਲੇ ਹੋ ਰਹੇ ਨੇ ਤਾਂ ਉਰੇ ਡਰਾਈ ਕਲੀਨਰ ਹੈ ਵੈਸੇ ਤਾਂ ਸੰਡੇ ਨੂੰ ਸਾਰਾ ਨਾਗਾਲੈਂਡ ਬੰਦ ਹੁੰਦਾ ਪਰ ਹੁਣ ਦਸੰਬਰ ਹੈ ਕ੍ਰਿਸਮਸ ਦੇ ਡੇ ਨੇ ਤਾਂ ਕਰਕੇ ਥੋੜੀਆਂ ਦੁਕਾਨਾਂ ਖੋਲੀਆਂ ਨੇ ਵੈਸੇ ਅੱਜ ਵੀ ਬੰਦ ਹੀ ਨੇ ਸਾਰੀਆਂ ਲਗਭਗ ਡਰਾਈ ਕਲੀਨ ਦਾ 500-200 ਜੈਕਟ ਦਾ ਬਾਕੀ 300 ਦੂਜਿਆਂ ਦਾ ਮੈਂ ਤਾਂ ਧਵਾਈ ਨਹੀਂ ਇਹ ਧਵਾਊਗਾ ਧਵਾਣੇ ਦੇਖ ਲਿਆ ਨਹੀਂ ਫਿਰ ਜ਼ਿਆਦਾ ਹੈ ਯਾਰ 500 ਤੋਂ ਬਈ ਇਤਨੇ ਕਿਤੋਂ ਕੱਪੜੇ ਨਹੀਂ ਸਕੇ ਥਾਈਲੈਂਡ ਮੈਂ ਇੰਨੇ ਕੁ ਕੱਪੜੇ 100 ਰੁਪਏ 'ਚ ਧੋਏ ਜਾਂਦੇ ਆ ਜੋ ਮਰਜ਼ੀ ਆ ਵੱਡੀਆਂ ਵੱਡੀਆਂ ਮਸ਼ੀਨਾਂ ਵੀ ਇਹਦੇ ਨਾਮ ਵੀ ਸਾਰੇ ਬਾਹਰਲੇ ਮੁਲਕਾਂ 'ਚ ਆਈ ਹੈ ਆਪਣੇ ਥੋੜੇ ਹੋਰ ਸਟੇਟਾਂ ਤੋਂ ਆਪਣੇ ਧੱਕਾ ਕਰਦੇ ਨੇ ਯਾਰ ਉਹੀ ਪੈਸੇ ਉਹੀ ਚੇਪ ਦਿੰਦੇ ਨੇ ਲੈ 200 ਕੋਟੇ ਦਾ 200 ਕੋਈ ਚੇਪ ਤਾਂ ਮੈਨੂੰ ਕਿਹਾ ਵੀ ਜਿਵੇਂ ਮੇਰੀ ਬਲੈਕ ਜੈਕਟ ਆ ਵੀ ਤੂੰ ਆਪ ਈਜੀ ਦੇ ਵਿੱਚ ਡਬੋ ਕੇ ਕੱਢ ਲਈ ਇਹ ਤੇ ਕਿਹੜਾ ਦੂਜੀ ਇਹ ਕਿਹੜਾ ਰੇਤਾ ਫੜ ਦੀ ਤਾਂ ਇਹ ਸੰਡੇ ਸੇਲ ਲੱਗੀ ਹੋਈ ਆ ਉਰੇ ਜਿਵੇਂ ਆਪਣੇ ਹੁੰਦਾ ਐਤਵਾਰ ਨੂੰ ਤਾਂ ਉਰੇ ਤੁਸੀਂ ਚੀਜ਼ਾਂ ਲੈ ਕੇ ਜਾ ਸਕਦੇ ਹੋ ਅਪਰ ਉੱਪਰ ਜੇ ਪਏ ਨੇ ਪੂਰਾ ਜੰਗਾੜਮੈਂਟ ਹੈ ਆਪਾਂ ਵਾਹ ਮੋਟਰਸਾਈਕਲ ਵੀ ਧਵਾ ਲਈਏ ਬਹੁਤ ਦਿਨ ਹੋ ਗਏ ਪੰਜਾਬ ਤੋਂ ਨਿਕਲਿਆ ਨੂੰ 20 ਦਿਨ ਹੋ ਗਏ ਜਮਾਂ ਬਾਲਾ ਗਾਰਾ ਪੈ ਰਿਹਾ ਮੋਟਰਸਾਈਕਲ ਜਮਾਂ ਲਿਬੜਿਆ ਪਿਆ ਯਾਰ ਥੋੜ੍ਹਾ ਜਿਹਾ ਕਿਉਂਕਿ ਜਿਵੇਂ ਆਪਾਂ ਨਹਾਉਂਦੇ ਹਾਂ ਇਹ ਚੀਜ਼ਾਂ ਵੀ ਸਾਂਭ ਕੇ ਰੱਖਣੀਆਂ ਜ਼ਰੂਰੀ ਨੇ ਵੀ ਬੰਦੇ ਨੇ ਬੁਲਟ ਜਮਾਂ ਚਮਕਾ ਤਾ ਬੱਟ ਕੱਢਦੇ ਯਾਰ ਪੂਰੀ ਰੀਝ ਲਾ ਦੀ ਪਹਿਲਾਂ ਅਸੀਂ ਨੇ ਮਨਾਲੀ ਵੀ ਧਵਾਇਆ ਸੀ ਬੁਲਟ ਇੱਕ ਵਾਰੀ ਜਦੋਂ ਅਸੀਂ ਲੇਹ ਤੋਂ ਆ ਰਹੇ ਸੀ ਪਹਾੜਾਂ 'ਚ ਅਤੇ ਦੂਜੀ ਵਾਰੀ ਧਵਾ ਰਹੇ ਹਾਂ ਤਾਂ ਰਾਤ ਇਹਦਾ ਸਪਰਿੰਗ ਸਪਰਿੰਗ ਪਵਾ ਕੇ ਲਿਆਏ ਸੀ ਆਹ ਨਟ ਵੀ ਖੁੱਲ੍ਹ ਕੇ ਡਿੱਗੇ ਸੀ ਤੁਹਾਨੂੰ ਦੱਸਿਆ ਸੀ ਉਹ ਸਾਰਾ ਕੁਛ ਅਸੀਂ ਰਾਤ ਕਰਾ ਲਿਆਈ ਸੀ ਜਾ ਰਹੇ ਹੋ ਕਹਾਂ ਪਰ
ਭੁੱਖ ਬਹੁਤ ਜ਼ਿਆਦਾ ਲੱਗ ਗਈ ਤਾਂ ਪਾ ਕੇ ਜਿਹੜਾ ਕੱਲ ਆਪਾਂ ਨੇ ਉਹ ਲਿਆ ਸੀ ਅਨਾਨਾਸ ਉਹਨੂੰ ਚੀਰ ਰਹੇ ਹਾਂ। ਖਾ ਵੀ ਕੇ ਆਪਾਂ ਆਪਣੇ ਟੈਂਟ 'ਚ ਆ ਗਏ ਤਾਂ ਨਾਗਾਲੈਂਡ ਦੀ ਆਬਾਦੀ 32 ਲੱਖ ਹੈ। ਇੱਥੋਂ ਦੀ ਜੋ ਕਮਰਸ਼ੀਅਲ ਸਿਟੀ ਹੈ ਉਹ ਦੀਮਾਪੁਰ ਹੈ ਅਤੇ ਸਭ ਤੋਂ ਵੱਡਾ ਸ਼ਹਿਰ ਹੈ ਤਾਂ ਕੋਹਿਮਾ ਤਾਂ ਉੱਦਾਂ ਕਾਗਜ਼ਾਂ 'ਚ ਇਹਦੀ ਕੈਪੀਟਲ ਹੈ ਅਤੇ ਉਹਦੇ 100 ਤੋਂ ਵੱਧ ਕਬੀਲੇ ਰਹਿੰਦੇ ਆ। ਹੁਣ ਰਾਤ ਨੂੰ ਉਰੇ ਠੰਡ ਬਹੁਤ ਜ਼ਿਆਦਾ ਹੋ ਜਾਂਦੀ ਹੈ ਤਾਂ ਕਰਕੇ ਮੈਂ ਆਹ ਜੈਕਟ ਪਾ ਲੈਂਦਾ। ਤਾਂ ਘੈਂਟ ਸੀ ਅੱਜ ਦਾ ਦਿਨ ਅਤੇ ਬਲੌਗ ਜੇ ਵਧੀਆ ਲੱਗਿਆ ਲਾਈਕ ਕਰੀਓ, ਸ਼ੇਅਰ ਕਰੀਓ, ਜੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ।